अज असी हलका पट्टी के वक् वक् पिंड जिथे भी साढ़े गऊ धान्या शैड बने ने उत्थे जाके अपने किसान वीरां दा पशु धन का जिहड़ा वा जायजा कर रहे हैं। तो जिहड़ी लंपी स्किन डिजीज बीमारी फैली है, ना मुराद बीमारी फैली आ, ये ना तो किसी का कोई कसूर आ। यह वायरस जिवें आपां समझ लईए कि हवा दे विच ही आ रहा, जे अपने किसान वीरां दी गल करिए ठट्टे नगर दे विच आए आ, इन्हां दे लागे लागे बड़ी दूर दूर तक घर ने, वहीकलां दे उपर घर आ, ते इत्थे किसे दा कोई आउणा जाणा नहीं। जे कोई दुध लैण वी इन्हां तों आउंदा ते इत्थों एक किला डेढ़ किला पिछे ही ओह मोड़ दिंदे आ। पर जिहड़ी इह नामराद बीमारी आई आ इहदे विच असीं बहुत ज्यादा एहतियात वरत रहे आ, ते मैं अपने वैटनरी इंस्पैक्टरां नूं होर भी जिन्हें भी साढ़े महकमे नाल संबंधित अधिकारी ने उन्हां सारयां नूं हदायत करदा कि पिंड पिंड जाके हरेक शैड दे विच जाके जिथे भी साडा गऊ धान आ पशु ने उन्हां दी जिहड़ी देखभाल, उन्हां नूं जो भी वैक्सीन हैगी आ जिहदे नाल रिकवर हो सके, बीमारी जिहड़ी खत्म हो सके, डंगर जिहड़ा वा ओह बच सके, ते ओह जाके दिओ। इह जिहड़े साडे किसान वीर ने इह साडा अंग ने, हिस्सा ने, ते जे साडे कोल पशु धन हैगा उहदे कारण ही असीं सुरक्षित आ। जिहड़ा अगे ही नकली दुध, नकली खोआ, नकली पनीर, नकली दही जिहड़ियां चीजां बन रही ने उहदा कारण किते ना किते इहो ही आ कि साडा किसान वीरां नूं वी कि उह वी इस जिहड़ी नामराद बीमारी फैली आ इहनूं बड़ी एहतियात वरतण, ते संबंधित जिहड़े लागे डाक्टर ने जां जिहड़ा वी महकमा इहनूं रोकथाम कर सकदा उहनूं लै के आउण, अपने डंगरां दे आसे पासे कली पाउण कि जिहड़ी इह बीमारी आ उह घट वधे। ते एक ये मच्छर तो भी जिहड़ी बीमारी वधदी आ, जे कोशिश कर सकदे आ ते किसान वीर आसे पासे मच्छरदानी भी ला लैण अपने शैड दे। मैं अज अपने वीर आया ते पूरे पंजाब च इन्हां नूं हदायतां ने कि एक एक शैड ते जाके इह साडी जिहड़ा गऊ धन आ उहदी देखभाल करन, ते इन्हां नूं बचाया जा सके। मैं हुण अपने वीर अमन नूं बेनती करदा कि उह जानकारी देण कि बीमारी दा किवें कदों तों आई आ ते किन्नी क रोकथाम हो चुकी है। साडे जी इह बीमारी लगभग 15 दिन तों चालू है जी। उस बीमारी दे चलदिआं साडे नाल पंजाब सरकार दा पूरा सहयोग आ, डायरैक्टर अपना इंस्पैक्टर साहब सर दूजे वैटनरी इंस्पैक्टर साहब सारे आउंदे रहे, ते अपने डायरैक्टर साहब भी आउंदे रहे आ, डेली अपने विजिट करदे रहे आ। पर जिन्नी उन्हां कोल होया उन्हां ने अपना कीता, पर उहदे बावजूद भी अपना मतलब कि एक पशु का लॉस हो गया, ते बाकी डंगर रिकवर आ, ते दो तीन डंगर ज्यादा डाउन आ। ਅਤੇ ਉਹ ਇਹ ਜ਼ਿਆਦਾ ਬਿਮਾਰੀ ਉਹਨਾਂ ਨੂੰ ਫੈਲਦੀ ਆ ਕਿ ਜਿਹੜੇ ਡੰਗਰ ਇਸ ਵੇਲੇ ਆਪਣੇ ਡਰਾਈ ਟਾਈਮ 'ਤੇ ਆਏ ਹੋਏ ਆ, ਮਤਲਬ ਕਿ ਤੋਕੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬੀ 'ਚ ਕਿ ਤੋਕੜਾ ਗਾਵਾਂ ਹੋਈਆਂ, ਉਹਨਾਂ 'ਤੇ ਜ਼ਿਆਦਾ ਅਟੈਕ ਆ, ਅਤੇ ਉਸ ਕਰਕੇ ਬਹੁਤ ਵੱਡੀ ਮੁਸ਼ਕਲ ਆ। ਸਾਡੀ ਸੈਂਟਰ ਸਰਕਾਰ ਨੂੰ ਬੇਨਤੀ ਆ ਕਿ ਇਹਦੀ ਜਲਦ ਤੋਂ ਜਲਦ ਵੈਕਸੀਨ ਤਿਆਰ ਕੀਤੀ ਜਾਵੇ ਕਿ ਤਾਂ ਕਿ ਆਪਾਂ ਅਗਲੇ ਸਾਲ ਦੇ ਵਾਸਤੇ ਇਹਨੂੰ ਬਚਾ ਸਕੀਏ, ਅਗਲੇ ਸਾਲ ਤੋਂ ਇਹਨੂੰ ਬਚਾ ਕਰ ਸਕੀਏ। ਧੰਨਵਾਦ, ਅਸੀਂ ਧੰਨਵਾਦ ਕਰਦੇ ਹਾਂ ਲਾਲਜੀਤ ਸਿੰਘ ਜੀ, ਭੁੱਲਾ ਸਾਹਿਬ, ਕੈਬਨਿਟ ਮੰਤਰੀ ਸਾਹਿਬ, ਉਹਨਾਂ ਦਾ ਜਿੰਨਾ ਆ ਕੇ ਸਾਡੇ 'ਤੇ ਵਿਜ਼ਿਟ ਕੀਤਾ, ਪੁੱਤਰਾ ਵੀ ਸਾਡਾ ਫੋਨ 'ਤੇ ਹਾਲ ਚਾਲ ਪੁੱਛਦੇ ਰਹੇ ਆ, ਜੋ ਸਾਡੇ ਤੋਂ ਫਾਰਮ 'ਤੇ ਆਏ ਆ, ਧਿਆਨ ਮਾਰਨ ਕਿ ਤੁਹਾਡੇ ਫਾਰਮ ਦਾ ਪੁੱਛਣਾ ਕੀ ਹਾਲ ਚਾਲ ਆ। ਅਸੀਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਆਪਣੇ ਵਧੀਆ ਇੰਸਪੈਕਟਰ ਦੇ ਵਧੀਆ ਡੀਓ ਸਾਹਿਬ ਕਰਾਏ ਆ, ਪ੍ਰੋਵਾਈਡ ਕਰਾਏ ਹੋਏ ਇੱਥੇ ਸਾਡੇ ਕੋਲ, ਡੇਲੀ ਵਿਜ਼ਿਟ ਕਰਦੇ ਰਹੇ ਸਾਡੇ, ਮਤਲਬ ਕਿ ਕਾਫੀ ਖਿਆਲ ਰੱਖਿਆ ਉਹਨਾਂ ਜਿੰਨਾ ਵੀ ਹੋਇਆ, ਉਹਨਾਂ ਸਾਡੇ ਨਾਲ ਬਹੁਤ ਸਹਿਯੋਗ ਕੀਤਾ ਸਰ। ਡਾਕਟਰ ਸਾਹਿਬ ਲਾਭ ਆ ਜੀ, ਡਾਕਟਰ ਸਾਹਿਬ ਸਰ ਵੈਕਸੀਨੇਸ਼ਨ ਜੇ ਕੋ ਹੈ। ਹਾਂ, ਮੈਂ ਇੱਥੇ ਇਹੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜਿਹੜੇ ਤੁਹਾਡੇ ਜਾਨਵਰ ਅਫੈਕਟ ਹੋ ਗਏ, ਕ੍ਰੋਸ ਬ੍ਰੈਡ ਗਾਵਾਂ ਜਿਹੜੀਆਂ ਕਿ ਪਹਿਲਾਂ ਹੀ ਨੀਵੇਂ ਹੁੰਦੀਆਂ, ਬੜੀਆਂ ਸਸੈਪਟੀਬਲ ਆ, ਵੈਸੇ ਵੀ ਦੂਸਰੀਆਂ ਬਿਮਾਰੀਆਂ ਵਾਸਤੇ ਸਸੈਪਟੀਬਲ ਹੁੰਦੀਆਂ, ਉਹ ਜਿਹੜੀਆਂ ਕਿ ਸਾਡੀਆਂ ਐਨਾਪਲਾਜਮਾ ਹੋ ਗਈ, ਬਿਬੇਸੀਆ ਹੋ ਗਈ, ਚਿੱਚੜਾਂ ਦਾ ਲੱਗਣਾ ਇਹਨਾਂ ਨੂੰ, ਉਹ ਇਹਨਾਂ ਦੀ ਇਮਿਊਨਿਟੀ ਨੂੰ ਘਟਾਉਂਦਾ ਅਤੇ ਇਹਨਾਂ ਨੂੰ ਹੋਰ ਕਮਜ਼ੋਰ ਕਰਦਾ। ਉਹਦੇ ਦੇ ਨਾਲ ਨਾਲ ਹੀ ਸਾਡੀ ਜਿਹੜੀ ਲਾਂਪੀ ਸਕਿਨ ਡਿਜੀਜ਼ ਆ, ਬੜੀ ਇਨਫੈਕਸ਼ੀਅਸ ਆ, ਕੰਟੇਜੀਅਸ ਆ, ਇਹ ਜਦੋਂ ਆ ਜਾਂਦੀ ਆ, ਹਫ਼ਤਾ 10 ਦਿਨ ਤੱਕ ਪਸ਼ੂ ਨੂੰ ਪਤਾ ਨਹੀਂ ਲੱਗਦਾ ਵੀ ਉਹਦਾ ਹੋ ਕੀ ਰਿਹਾ, ਉਹਦੀ ਜਿਹੜੀ ਸਕਿਨ ਆ ਉੱਥੇ ਧੱਫੜ ਹੋਣੇ ਸ਼ੁਰੂ ਹੋ ਜਾਂਦੇ ਆ, ਉਹਦੇ ਬੁਖਾਰ ਹੋਣਾ ਸ਼ੁਰੂ ਹੋ ਜਾਂਦਾ, ਜਦੋਂ ਬੁਖਾਰ ਹੋ ਗਿਆ ਡੰਗਰ ਵੀ ਨੈਚੁਰਲੀ ਡੰਗਰ ਦੇ ਪੱਠੇ ਛੱਡਣੇ ਆ, ਉਹਦੇ ਨਾਲ ਦੁੱਧ ਵੀ ਘਟਣਾ। ਉਹਦੇ 'ਚ ਅਸੀਂ ਹੁਣ ਸਾਡੇ ਕੋਲ ਹਜੇ ਵੈਕਸੀਨ ਆ ਜਿਹੜੀ ਅਵੇਲੇਬਲ ਗੋਟ ਬਾਕਸ ਦੀ ਸੀਗੀ, ਉਹ ਜਿਹੜੇ ਪਹਿਲਾਂ ਲੱਗਦੀ ਸੀਗੀ, ਹਜੇ ਜਦੋਂ ਅਸੀਂ ਹੁਣ ਚੈੱਕ ਕੀਤੀ ਆ, ਉਹਨਾਂ ਨੇ ਸਾਨੂੰ ਭਾਰਤ ਸਰਕਾਰ ਨੇ ਇਹੀ ਸਲਾਹ ਦਿੱਤੀ ਹੈ ਵੀ ਇਸੇ ਨੂੰ ਵਰਤ ਕੇ ਦੇਖੋ, ਇਹਦੇ ਨਾਲ ਵੀ ਜਿਹੜੇ ਹੈਲਦੀ ਪਸ਼ੂਆਂ ਨੂੰ ਤੁਸੀਂ ਲਾਓਗੇ ਤੇ ਤੁਹਾਡਾ ਕੁਛ ਹੱਦ ਤੱਕ ਬਚਾਅ ਹੋ ਜਾਊਗਾ। ਉਹਦੇ ਵਾਸਤੇ ਸਾਡੀਆਂ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਸੀ, ਅਸੀਂ ਸਾਰੇ ਲੱਗੇ ਹੋਏ ਹਾਂ, ਉਹ ਅਸੀਂ ਸ਼ੋਰਟਲੀ ਅਸੀਂ ਸਾਨੂੰ ਗੱਲ ਚੱਲ ਰਹੀ ਹੈ ਦਿੱਲੀ ਸਰਕਾਰ ਨਾਲ,
ਉਸ ਸ਼ਾਇਦ ਅਸੀਂ ਕਾਮਯਾਬ ਹੋਵਾਂਗੇ ਉਹਦੇ ਚ ਕਾਮਯਾਬ ਹੋਵਾਂਗੇ ਜਦੋਂ ਸਾਨੂੰ ਵੈਕਸੀਨ ਮਿਲਦੀ ਹੈ ਅਸੀਂ ਲਾਰਜ ਵੱਡੇ ਜਾਨਵਰਾਂ ਦੇ ਵਿੱਚ ਲਾਉਣ ਚ ਕਾਮਯਾਬੀ ਵੀ ਹਾਸਲ ਕਰਾਂਗੇ ਤੇ ਇਹਨੂੰ ਪਸ਼ੂ ਧਨ ਨੂੰ ਬਚਾਉਣ ਚ ਵੀ ਕਾਮਯਾਬ ਹੋਵਾਂਗੇ ਹੁਣ ਜਿਹੜੀ ਸਾਡੀ ਆਹ ਮੰਤਰੀ ਸਾਹਿਬ ਦੇ ਹੁਕਮਾਂ ਮਤਹਿਤ 5-5 ਲੱਖ ਰੁਪਇਆ ਅਸੀਂ ਬਾਰਡਰ ਦੇ ਵਿੱਚ ਪਾਇਆ ਏਰੀਆ ਦੇ ਡਿਸਟ੍ਰਿਕਟ ਨੂੰ ਪਾਇਆ ਇਹਨਾਂ ਦੀ ਪ੍ਰਵਾਨਗੀ ਦੇ ਨਾਲ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਹੀ ਅਸੀਂ 76 ਲੱਖ ਰੁਪਇਆ ਪੰਜਾਬ ਸਰਕਾਰ ਨੂੰ ਇਹਨਾਂ ਸਾਰੇ ਜ਼ਿਲ੍ਹਿਆਂ 'ਚ ਵੰਡ ਕਰਤੀ ਆ ਤਾਂ ਕਿ ਜਿਹੜੇ ਕਮਜ਼ੋਰ ਆਪਣੇ ਪਸ਼ੂ ਧਨ ਦੇ ਮਾਲਕ ਆ ਪਸ਼ੂ ਪਾਲਕ ਉਹਨਾਂ ਦੀ ਕੋਈ ਮਾਲੀ ਮਦਦ ਹੋ ਸਕੇ ਦਵਾਈਆਂ ਖਰੀਦਣ ਦੇ ਵਿੱਚ ਦਵਾਈਆਂ ਲਿਆਉਣ ਦੇ ਵਿੱਚ ਉਹ ਹੁਣ ਮੰਤਰੀ ਸਾਹਿਬ ਸਾਡੇ ਨਾਲ ਆ ਆਪਦੇ ਕਰ ਕਮਲਾਂ ਦੇ ਨਾਲ ਇੱਥੇ ਜਿਹੜੇ ਅਫੈਕਟਡ ਜਾਨਵਰ ਆ ਉਹਨਾਂ ਨੂੰ ਦਵਾਈਆਂ ਦੇਣਗੇ ਧੰਨਵਾਦ ਸਰ ਜਿਹੜੇ ਸਾਡੇ ਬਾਰਡਰ ਬੈਲਟ ਦੇ ਜ਼ਿਲ੍ਹੇ ਆ ਉਹਨਾਂ ਨੂੰ 5-5 ਲੱਖ ਦੀ ਰਾਸ਼ੀ ਜਾਰੀ ਕਰ ਦਿੱਤੀ ਗਈ ਆ ਤੇ ਜਿਹੜੇ ਦੂਸਰੇ ਜ਼ਿਲ੍ਹੇ ਉਹਨਾਂ ਨੂੰ ਵੀ 3-3 ਲੱਖ ਦੀ ਰਾਸ਼ੀ ਜਾਰੀ ਕਰ ਦਿੱਤੀ ਗਈ ਆ ਤੇ ਟੋਟਲ ਪੂਰੇ ਪੰਜਾਬ 'ਚ 76 ਲੱਖ ਦੀ ਜਿਹੜੀ ਰਾਸ਼ੀ ਉਹ ਜਾਰੀ ਕਰ ਦਿੱਤੀ ਗਈ ਆ ਉਹਦੇ ਬਾਅਦ ਸਾਰੇ ਅਧਿਕਾਰੀਆਂ ਨੂੰ ਨਿਰਦੇਸ਼ ਕੀਤੇ ਗਏ ਆ ਕਿ ਵੱਧ ਤੋਂ ਵੱਧ ਦੌਰੇ ਕੀਤੇ ਜਾਣ ਹਰੇਕ ਖੇਤਰ ਦੇ ਇਹ ਰਾਸ਼ੀ ਜਦੋਂ ਖਰਚੀ ਜਾਵੇਗੀ ਤੇ ਜੇ ਜ਼ਰੂਰਤ ਯੋਗ ਮੁੱਖ ਮੰਤਰੀ ਸਰਦਾਰ ਕਰਕੇ ਫਿਰ ਹਰੇਕ ਜ਼ਿਲ੍ਹੇ ਨੂੰ ਰਾਸ਼ੀ ਜਿਹੜੀ ਆ ਉਹ ਸਾਡੇ ਵੱਲੋਂ ਜਾਰੀ ਕਰਵਾਈ ਜਾਵੇਗੀ ਅਸੀਂ ਜਿੱਥੋਂ ਤੱਕ ਵੀ ਹਰ ਹੱਦ ਤੱਕ ਜਾਣ ਨੂੰ ਤਿਆਰ ਹਾਂ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਪਸ਼ੂ ਧਨ ਆ ਉਹ ਸੇਫ ਹੋਵੇ ਤੇ ਜਿਹੜੀ ਇਹ ਬਿਮਾਰੀ ਫੈਲ ਚੁੱਕੀ ਆ ਇਹ ਬਿਮਾਰੀ ਜਿਹੜੀ ਇੱਥੇ ਹੀ ਖਤਮ ਹੋ ਜੇ ਇਸ ਬਿਮਾਰੀ 'ਚ ਨਾ ਤੇ ਕਿਸੇ ਵਿਅਕਤੀ ਦਾ ਨਾ ਕਿਸੇ ਦਾ ਦੋਸ਼ ਆ ਇਹ ਬਿਮਾਰੀ ਜ਼ਿਆਦਾ ਹੁੰਮਸ ਕਾਰਨ ਜਿਹੜੇ ਮਰੋੜੇ ਲੱਗਦੇ ਆ ਮਰੋੜਿਆਂ ਕਰਕੇ ਜ਼ਿਆਦਾ ਜਿਹੜੀ ਬਿਮਾਰੀ ਆ ਉਹ ਆਉਂਦੀ ਆ ਤੇ ਇੱਥੇ ਆਪਾਂ ਵੇਖ ਸਕਦੇ ਇਹਨਾਂ ਦੇ ਦੂਰ ਦੂਰ ਕਿਤੇ ਵੇਖੋ ਕੋਈ ਲਾਗੇ ਘਰ ਨਹੀਂ ਹੈਗਾ ਕੋਈ ਲਾਗੇ ਸ਼ੈੱਡ ਨਹੀਂ ਪਰ ਫਿਰ ਵੀ ਇਹਨਾਂ ਦੇ ਸ਼ੈੱਡ ਤੇ ਵੇਖੋ ਇਹ ਬਿਮਾਰੀ ਆ ਗਈ ਆ ਇੰਨਾ ਇਹ ਧਿਆਨ ਰੱਖਦੇ ਰਿਹਾ ਇੰਨੀ ਇਹਨਾਂ ਸਾਫ਼ ਸਫਾਈ ਰੱਖੀ ਆ ਲਾਗੇ ਬੰਨੇ ਫਿਰ ਵੀ ਇਹਨਾਂ ਦੇ ਡੰਗਰਾਂ ਨੂੰ ਤੇ ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਡਰਨ ਦੀ ਜ਼ਰੂਰਤ ਨਹੀਂ ਕੁਦਰਤੀ ਆਫ਼ਤ ਆ ਡਰਨ ਦੀ ਜ਼ਰੂਰਤ ਨਹੀਂ ਆਪਾਂ ਨੂੰ ਬਸ ਸੇਫਟੀ ਵਰਤਣ ਦੀ ਲੋੜ ਆ ਤੇ ਤੁਹਾਡੇ ਨਾਲ ਜਿਹੜੇ ਵੀ ਇਲਾਕੇ ਨਾਲ ਸੰਬੰਧਿਤ ਵੈਟਰਨਰੀ ਇੰਸਪੈਕਟਰ ਨੇ ਜਾਂ ਡਿਪਟੀ ਡਾਇਰੈਕਟਰ ਨੇ ਉਹਨਾਂ ਨਾਲ ਸੰਪਰਕ ਕਰਕੇ ਜਿਹੜੀ ਵੀ ਵੈਕਸੀਨ ਇਹਨਾਂ ਨੂੰ ਤੰਦਰੁਸਤ ਕਰਨ ਦੇ ਵਿੱਚ ਗਾਵਾਂ ਨੂੰ ਤੰਦਰੁਸਤ ਕਰਨ ਦੇ ਵਿੱਚ ਸਹਾਈ ਹੋਵੇ ਉਹਨਾਂ ਤੋਂ ਲਈ ਜਾਵੇ ਤੇ ਅਸੀਂ ਸਾਰੇ ਇੰਸਪੈਕਟਰਾਂ ਨੂੰ ਫਿਰ ਤੋਂ ਹਦਾਇਤ ਕਰਦੇ ਹਾਂ ਕਿ ਹਰ ਪਿੰਡ ਜਿੱਥੇ ਵੀ ਸ਼ੈੱਡ ਆ ਗਊ ਧਨ ਦਾ ਉਹਨਾਂ ਦੇ ਵਿੱਚ ਜਾ ਕੇ ਤੇ ਉਹਨਾਂ ਦੀ ਜਿਹੜੀ ਸਿਹਤ ਆ ਸੰਭਾਲ ਆ ਉਹਦੇ ਤੇ ਨਿਗਾਹ ਮਾਰੀ ਜਾਵੇ ਤੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਇਹ ਆਪਣਾ ਗਊ ਧਨ ਆ ਤੇ ਜਿਹੜੀਆਂ ਆਪਣੀਆਂ ਮੱਝਾਂ ਨੇ ਉਹਨਾਂ ਨੂੰ ਅਲੱਗ ਅਲੱਗ ਖੁਰਲੀਆਂ ਤੇ ਕਰ ਦਿੱਤਾ ਜਾਵੇ ਤਾਂ ਜੋ ਜਿਹੜੀਆਂ ਸਾਡੀਆਂ ਮੱਝਾਂ ਨੇ ਉਹ ਸੁਰੱਖਿਅਤ ਰਹਿ ਸਕਣ ਜਿਹੜੀ ਹੁਣ ਬਿਮਾਰੀ ਸਾਡੀਆਂ ਗਾਵਾਂ ਨੂੰ ਆ ਚੁੱਕੀ ਆ ਉਹ ਤੇ ਆ ਚੁੱਕੀ ਆ ਪਰ ਅਸੀਂ ਮੱਝਾਂ ਨੂੰ ਜੇ ਪਾਸੇ ਕਰ ਦਈਏ ਤੇ ਉਹ ਸੁਰੱਖਿਅਤ ਰਹਿ ਸਕਦੀਆਂ ਸਾਡੀ ਜਿੱਥੇ ਤੱਕ ਵੀ ਕੋਸ਼ਿਸ਼ ਆ ਇਹੋ ਕੋਸ਼ਿਸ਼ ਹੈ ਕਿ ਜਿਹੜੀ ਇਹ ਬਿਮਾਰੀ ਹੈ ਇਸੇ ਜਿਹੜੀ ਉਹ ਠੱਲ ਪਾਈ ਜਾਵੇ ਧੰਨਵਾਦ ਧੰਨਵਾਦ ਜੀ।